ਆ ਸਟਾਪ ਕਰਨੇ ਦੂਜਾ ਛੱਡ ਸੋਹਣਿਆ ਗਲੋਕ ਭਰਨੇ ਮਨ ਦੀ ਕਮਾਈ ਬੜੀ ਏਦਾਂ ਨਾ ਕਮਾ ਬਾਕੀ ਮੁੰਡਿਆਂ ਦੇ ਵਾਂਗੂ ਡਿਊਟੀਆਂ ਤੇ ਜਾ ਓ ਮਿੱਤਰਾਂ ਦੇ ਵਿਲੇਜ ਚ ਬਾਗੀ ਜੰਮਦੇ ਆ ਕੋਈ ਟਾਵਾਂ ਪੂਰੀ ਜੀਨੇ ਆ ਪੜਾਈ ਕਰੀਏ ਤੂੰ ਆਖੇ ਟਲ ਜਾਣੀ ਕਿੱਦਾਂ ਟਲੀਏ ਪੁੱਠੇ ਕੰਮਾਂ ਚ ਤਾਂ ਮੇਰੇ ਨਾਲ ਪੁਲਿਸ ਰਲੀਏ ਤੂੰ ਆਖੇ ਟਲ ਜਾਣੀ ਕਿੱਦਾਂ ਟਲੀਏ ਕਾਲੇ ਕੰਮਾਂ ਚ ਤਾਂ ਮੇਰੇ ਨਾਲ ਪੁਲਿਸ ਰਲੀਏ ਕੰਟੇਨਰਾਂ ਚ ਆਇਆ ਆਸਮਾਨ ਬਾਰਡਰ ਹੂੰ ਪਰ ਆਇਆ ਕੀ ਆਹੀ ਵੀ ਨਹੀਂ ਉਹ ਕਿਸੇ ਨੂੰ ਪਤਾ ਸ਼ਿਪਾਂ ਰਾਹੀਂ ਚੀਜ਼ਾਂ ਇੰਪੋਰਟ ਕਰੀਏ ਚੀਜ਼ਾਂ ਕਿਹੜੀਆਂ ਨੇ ਵੀ ਨਹੀਂ ਉਹ ਕਿਸੇ ਨੂੰ ਪਤਾ